पवन जी खुद गेट खोलन आए ने। मम्मी आ देखियो इधर पिंदर दे भांडे उत्ते किन्ने गुण। हाँ जी हाँ जी, सो सानू शिमले तो आया नू हो गए 3-4 दिन। सो अज 3-4 दिन बाद ब्लॉग शूट करन लगे हां। साडे शिमले वाले ब्लॉग्स नू प्यार देने लिए बहुत बहुत धन्यवाद। तुसी सोच रहे होंगे अज पवन कित्थे आ, पवन गई हुई आपदे पिंड, हुण मैं उहनू ही लैण चलिया वां। अज एक खुशी की गल भी है कि अपने इंस्टाग्राम से 40,000 फॉलोअर्स हो चुके हैं। कहीं सोचा नहीं सी इंस्टाग्राम से भी 40,000 फॉलोअर्स हो जाएंगे, यूट्यूब से भी अपने 30,000 सब्सक्राइबर्स होने वाले आ। बट यूट्यूब से थोड़े भी चोले कई जन ने सानू सबसक्राइब नहीं कर, सो जिन्होंने सबसक्राइब नहीं कर पहला प्लीज़ सबसक्राइब कर दो। हूँ बाकी गल्ल बाद च, पहला आप चलते हैं पवन को लैण, क्योंकि 2-3 दिन हो गए मेरा यार चत्तिया नहीं लगता। सो आप चलते हैं पवन को, गल्लां बातें मारते हैं तो वीडियो बनाने। जिदन दे आए उदन दल मोटरसाइकिल तो आया नहीं, ये भी तबाउना वा तो आ सीट भी ठीक करवानी आ। सो चलते हैं अज तो आप गड्डी जावे। लो जी अज मोटरसाइकिल तो गड्डिया वाले आप हो चुके हैं दोबारा तो फिर। वैसे गड्डी का सुख तो बहुत होंगे वा, नहीं हम मोटरसाइकिल पहले हैलमेट लेना सीगा, हैलमेट थले रुमाल बनना सीगा, जैकेट पानी सी, भी पड़ंगे। सो अज टॉरना सेल्फ मार के हल्का जहा एसी छड़ के हल्के जे गाने ला के चलिए। पहला आप पवन फोन कर लिए। हाँ जी मैडम जी, रेडी हो? हाँ जी। प्राणा साहब आ रहे ने पकौड़े पकौड़े कैंड वाले पुल दे मका के रखे हो हैं? हाँ जी जरूर। चल ठीक है, मैं क्या और कोई ऑर्डर? बस चाह चू बना लियो, जे शाम जा हुंदा होया तो देख लियो प्रोग्राम रात वाला की करना। कोई नहीं जरूर। चल ठीक है, मैं तुरन लगे आ गया। चंगा मजाक करदा, मैं रोटी खा के तुरन लगे। हाँ जी ठीक है, बस मैं तैयार हूं। चंगा ओके टाटा। जिन्हां नूं नहीं पता मैं उन्हां नूं दसदा कि पवन दा पिंड कैंड आ डेलों कोले, ते उत्थे दे कैंड दे पुल दे पकौड़े बहुत मशहूर आ। जिन्हें जिन्हें खाधे होए ना कमेंट करके जरूर दस्सिओ। ते हुण चलो आपां तुहानूं कैंड जा के मिलदे आ, ते वीडियो नूं लाइक जरूर कर दिया करो, ते कमेंट भी जरूर कर दिया करो, तां ही साडी हौली हौली तरक्की होगी। सो चलो हुण आपां चलदे आ, तुहानूं कैंड जा के मिलदे आ। इधर मशीन चलदी आ, आ तां अपने घर ही चलदी आ। तपिंदर सिंह ओ डैडी, हियर इज द डैडी। ਵੱਡੋ ਵੱਡੋ ਆ ਆਪਣਾ ਤਪਿੰਦਰ ਆ, ਇਹਦਾ ਨਾਮ ਵੀ ਤਪਿੰਦਰ ਆ, ਉਹ ਮਗਰ ਡੈਡੀ ਆ ਉੱਤੇ। ਸਰ ਕੰਬਾਈਨ ਚੱਲਦੀ ਆ, ਐਡੀ ਦੂਰੋਂ ਨੀ ਆਵਾਜ਼ ਆਉਣੀ। ਚਲੋ ਚਲੋ ਵਧੀਆ ਵਧੀਆ ਕਰੋ ਕਮਾਈਆਂ। ਚੰਗਾ ਕਹਿੰਦਾ ਦੂਰੋਂ ਮੇਰੀ ਆਵਾਜ਼ ਨੀ ਆਈ, ਨੇੜੇ ਆ ਕੇ ਬੇਇੱਜ਼ਤੀ ਕਰਦਾ। हां जी की कहना चाहते सी? ਸੀਗਾ ਕਿ ਸਾਡਾ ਬੰਦਾ ਨਹੀਂ ਕੰਮ ਕਰਦਾ ਜਮਾ ਹੀ। ਬਈ ਆਪਣਾ ਕੰਮ ਹੁਣ ਇਹ ਆ, ਹਾਂ ਸਾਰੀ ਦਿਹਾੜੀ ਗੱਡੀ ਲੈ ਗੇੜੇ ਦੇਣ ਤੇ ਉਧਰ ਸਾਨੂੰ ਬਾਪੂ ਹੁਣਾਂ ਨੂੰ ਸਾਰਿਆਂ ਨੂੰ ਕੰਮ ਲਾਈ ਰੱਖਦਾ। ਵਧੀਆ ਵਧੀਆ ਵੱਡੋ ਵੱਡੋ ਕਿੰਨੇ ਰਹਿ ਗਏ? 2 ਕਿੱਲੇ ਰਹਿ ਗਏ ਉਰੇ। ਇੱਕ ਕੰਬਾਈਨ ਸੋਨੂ ਵਾਲੀ ਹੋਰ ਹੈ ਕੋਈ? ਨਹੀਂ ਇਹ ਹੀਰ ਵਾਲਿਆਂ ਦੀ ਉਹਨੇ ਹੋਰ ਦੀ ਹੈ। ਓਕੇ ਚਲੋ ਵਧੀਆ ਵਧੀਆ। ਡੈਡੀ ਦਾ 2 ਕਿੱਲੇ ਡੈਡੀ ਦਾ ਸਵੇਰ ਦਾ ਟਰਾਲੀ ਪਾਈ ਬੈਠਾ ਅੱਜ ਨਾ। ਮੈਂ ਰਾਤ ਸਵੇਰ ਦਾ ਖੜਾ ਯਾਰ। ਚਲੋ ਠੀਕ ਆ, ਚਲ ਚੰਗਾ ਓਕੇ ਆ ਵੀਰ, ਬਾਏ ਬਾਏ। ते भाभी नू लाया मैं। ਪਿੰਡਾਂ 'ਚ ਆਈ ਮਿਲ ਵਰਤ ਕੇ ਕੰਮ ਚੱਲਦੇ ਆ। ਅੱਜ ਤਪਿੰਦਰ ਹੋਣਾ ਚੌਲ ਵੱਢਦੇ ਆ, ਡੈਡੀ ਹੁਣੀ ਆਏ ਹੋਏ ਨੇ, ਕੱਲ ਨੂੰ ਪਰਸੋਂ ਦਿਨੇ ਆਪਣੇ ਵੱਢਣਗੇ, ਤਪਿੰਦਰ ਹੋਣਾ ਨੇ ਆ ਜਾਣਾ। ਬਸ ਬਾਬਾ ਆਈ ਪਿਆਰ ਬਣਾਈ ਰੱਖੇ ਤੇ ਆਈ ਜੱਟ ਮਿਲ ਵਰਤ ਕੇ ਕੰਮ ਕਰੀ ਜਾਣ। ਚਲੋ ਜੀ ਹੁਣ ਆਪਾਂ ਚੱਲਦੇ ਆ ਆਪਣੇ ਸਫ਼ਰ ਤੇ ਲਿਆਈਏ ਆਪਣੀ ਭੋਲੀ ਨੂੰ ਘਰੇ ਵਾਪਸ, ਬਹੁਤ ਦਿਨ ਹੋ ਗਏ ਉਹਨੂੰ ਗਈ ਨੂੰ। ਚਲੋ ਜੀ
ਪਹੁੰਚ ਚੁੱਕੇ ਆ ਪਿੰਡ ਕੈਂਡ ਮਤਲਬ ਮੇਰਾ ਸਾਰਿਆਂ ਦਾ ਪਿੰਡ ਲਓ ਜੀ ਇੱਥੇ ਪਹੁੰਚ ਚੁੱਕੇ ਆ ਰੰਗ ਹੋ ਰਿਹਾ ਹੈ ਰੰਗ ਅਸੀਂ ਘਰ ਦਾ ਹਾਊਸ ਟੂਰ ਨਹੀਂ ਦੇ ਰਹੇ ਇਧਰੋਂ ਘਰ ਸ਼ੁਰੂ ਹੋ ਜਾਂਦਾ ਉਧਰੋਂ ਉਹ ਜਿੱਥੋਂ ਰੰਗ ਹੋ ਰਿਹਾ ਤੇ ਇਧਰਲੇ ਪਾਸੇ ਤੱਕ ਪਵਨ ਜੀ ਖੁਦ ਗੇਟ ਖੋਲਣ ਆਏ ਨੇ ਪਕੌੜੇ ਲੈ ਆਂਦੇ ਪ੍ਰਦੂਸ਼ਣ ਫੈਲਾਉਣ ਤੇ ਲੱਗੇਗਾ 1 ਕਰੋੜ ਦਾ ਜੁਰਮਾਨਾ ਸਹੁਰੇ ਪਿੰਡ ਪਹਿਲੀ ਖਬਰ ਆ ਕੇ ਆਹ ਪੜ੍ਹੀ ਆ ਲਿਆਓ ਬਈ ਸਮੋਸੇ ਸਮਾਸੇ ਲਿਆਓ ਪਕੌੜੇ ਪਕੂੜੇ ਲੈਟਸ ਗੋ लो जी मैं भी आ चुकी हूं वीडियो च मेनू पता जड़ी इस तो पहला वीडियो बनी होगी वो थोड़ी जी कट इंटरेस्टिंग होगी क्योंकि ओदे विच मैं नहीं सीगी ना हां हां होने पीछे बैठ के सिर मारूंगे ना मेरे मगर खड़ के होने वीडियो इंटरेस्टिंग हो जाऊ सिर मारने वाली ओ हेलो लोग मेरा सिर मारया भी देखदे ने हां हां वाह जी वाह चाहे मैं बोलदी घट ही हां चल एक गल दस तेरा मेरे तो बिना जी लाग गया सी कैंड हां जी लाग गया सी पूरा मैं वीडियो दे शुरू ही तेरी तारीफां करदा आया कि मेरा जी लाग तो बिना नहीं भी जेड़ा सच आ वो सच ही है चल चंगा भाई ਕਿਉਂ ਚੰਗਾ ਭਾਈ ਮੈਂ ਫੇਰ ਤਰ ਕੇ ਆਵਾਂ ਮਗਰ ਕੈਂਡਿਆ ਕੇ ਨਹੀਂ ਨਹੀਂ ਹੁਣ ਤਾਂ ਮੈਂ ਜਾਣਾ ਵਾ ਕੈਮੀ ਮਾਲੀ ਕੈਂਡ ਬਣਦੀ ਆ ਕੈਮਰੇ ਮੂਰੇ ਸ਼ੋਅ ਆਫ ਕਰਦੇ ਰੋਈ ਫੋਨ ਕਰਦੇ ਸੀ ਪਲੀਜ਼ ਕੱਲ ਨੂੰ ਆ ਕੇ ਲੈ ਜਿਓ ਕੱਲ ਨੂੰ ਆ ਕੇ ਲੈ ਜਿਓ ਮੈਂ ਨਹੀਂ ਸੀ ਕੈਮੀ ਤੁਸੀਂ ਕਹਿੰਦੇ ਸੀ ਕਿ ਆਵਾਜ਼ ਹੀ ਲੈਣੀ ਕੱਲ ਨੂੰ ਵੀਰਵਾਰਾ ਮੈਂ ਤਾਂ ਆ ਨਹੀਂ ਹੋਣਾ ਹੈਗਾ ਹੋਰ ਯਾਰਾ ਸਾਡਾ ਵੀਰਵਾਰ ਕਰਕੇ ਤਾਂ ਡਿਲੇ ਹੋ ਗਿਆ ਨਹੀਂ ਮੈਂ ਕੱਲ ਲੈਣ ਆਉਣਾ ਸੀ ਇਹਨੂੰ ਵੀਰਵਾਰ ਨੂੰ ਲੈ ਕੇ ਨਹੀਂ ਆਈਦਾ ਕਹਿੰਦੇ ਕੁੜੀਆਂ ਨੂੰ ਓਕੇ ਸੋ ਮੰਮੀ ਨੇ ਆਉਣ ਨਹੀਂ ਦਿੱਤਾ ਸੋ ਅੱਜ ਪਹਿਲੀ ਵਾਰੀ ਵਿਆਹ ਤੋਂ ਬਾਅਦ ਪਵਨ 3 ਰਾਤਾਂ ਆਏ ਸੁਰੱਟੋ ਆ ਗਏ ਪਹਿਲੀ ਵਾਰੀ ਪਵਨ ਵਿਆਹ ਤੋਂ ਬਾਅਦ 3 ਰਾਤਾਂ ਲਗਾਤਾਰ ਪਿੰਡ ਰਹੀਆਂ ਦੇ ਨਹੀਂ ਵੱਧ ਤੋਂ ਵੱਧ 2 ਰਾਤਾਂ ਹੁੰਦੀਆਂ ਨੇ ਹਾਂ ਨਹੀਂ 2 ਰਾਤਾਂ ਹੀ ਰਹਿਣੀਆਂ ਉਹ ਵੀ ਤਾਂ ਰਹਿ ਗਈ ਕਿਉਂਕਿ ਵਿੱਚ ਵੀਰਵਾਰ ਆ ਗਿਆ ਉਹਦੇ ਕਰਕੇ ਯੈਸ ਤੇ ਚਲੋ ਕੋਈ ਨਾ ਹੋਰ ਸੁਣਾਓ ਕਿਵੇਂ ਅੱਜ ਆਵੇ ਵੀਡੀਓ ਨੀ ਸ਼ੁਰੂ ਕਰੀ ਵੀਡੀਓ ਸ਼ੁਰੂ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਜੀ ਮੈਂ ਮਗਰ ਭੋਲੀ ਦੇ ਨਾਲ ਜੀ ਲੈ ਕੇ ਆਇਆ ਫਿਰ ਇੱਕ ਵੀਡੀਓ ਕਮਾਲ ਜੀ ਵਾਹ ਜੀ ਵਾਹ ਲਓ ਜੀ ਆਪਾਂ ਪਹੁੰਚ ਚੁੱਕੇ ਆ ਘਰੇ ਮੇਰਾ ਫੋਨ ਵੀ ਚੱਕ ਲਿਆ ਮੇਰਾ ਸਮਾਨ ਵੀ ਲਾ ਲਿਆ ਓਕੇ ਡਰਾਈਵਰ ਹੈਲੋ ਲਾ ਲਿਆ ਓ ਹਾਏ ਰੱਬਾ ਕਮਰੇ ਦਾ ਕੀ ਹਾਲ ਬਣਾਇਆ ਪਿਆ ਦੇਖਿਓ ਸਾਰੇ ਜਾਣੇ ਲੈ ਆ ਗਲਾਸ ਓਨੇ ਹੀ ਉੱਥੇ ਪਏ ਆ ਜਿੰਨੇ ਦਿਨ ਮੈਂ ਕੈਂਡ ਰਹਿ ਕੇ ਆਈਆਂ ਰਾਤਾਂ ਲਾ ਕੇ ਆਈਆਂ ਸੇਲ ਲਾਈ ਇੱਥੇ ਭਾਂਡਿਆਂ ਦੀ ਤੇ ਫਿਰ ਕੀ ਹੋ ਗਿਆ ਨੇ ਤੁਹਾਨੂੰ ਸ਼ਰਮ ਸ਼ੁਰਮ ਨਹੀਂ ਆਉਂਦੀ ਹੈ ਕਿ ਤੁਸੀਂ ਜਿਹੜਾ ਕਹਿੰਦੇ ਨਹੀਂ ਲੱਗਿਆ ਮੈਨੂੰ ਮੈਂ ਬਿਜੀ ਬੜਾ ਸੀਗਾ ਹਾਂ ਬਿਜੀ ਬਾਲੇ ਸੀ ਤੁਸੀਂ ਇਹਨੇ ਸਪੈਸ਼ਲੀ ਮੇਰੀ ਬੇਇੱਜ਼ਤੀ ਕਰ ਲਈ ਨਾ ਦੁਬਾਰਾ ਵੀਡੀਓ ਬਣਾਈ ਆ ਆ ਬਣਾਉਂਗੀ ਮੈਂ ਤੁਸੀਂ ਮੇਰੀ ਬੇਇੱਜ਼ਤੀ ਕਰਦੇ ਹੁੰਨੇ ਆ ਉਹ ਨਹੀਂ ਸਾਡੇ ਨਾ ਮੰਮੀ ਨੇ ਸਾਨੂੰ ਛੋਟੇ ਤੋਂ ਗੱਲ ਸਿਖਾਈ ਹੋਈ ਆ ਕਿ ਭਾਂਡਾ ਜਦੋਂ ਵਿਆਹ ਤੋਂ ਪਹਿਲਾਂ ਹੁੰਦਾ ਸੀ ਵੀ ਰੋਟੀ ਵੀ ਚੱਕ ਕੇ ਆਪਦੀ ਖਾਣੀ ਆ ਤੇ ਧਰ ਕੇ ਵੀ ਆਪਦੀ ਖਾਣੀ ਆ ਚਾਹੇ ਮਹੀਨਾ ਪੈ ਰਹਿਣ ਅੱਛਾ ਸੋ ਹੁਣ ਅੱਜ ਦਾ ਪਵਨ ਆਈ ਚੱਕ ਰਿਹਾ ਜੀ ਨਹੀਂ ਅੱਗੇ ਮੇਰਾ ਕੀ ਹਿਸਾਬ ਹੁੰਦਾ ਸੀਗਾ 2-3 ਦਿਨ ਬਾਅਦ ਚਾਰ ਦਿਨ ਇਕੱਠੇ ਹੁੰਦੇ ਭਾਂਡੇ ਤੁਸੀਂ ਮੇਰੀ ਗੱਲ ਸੁਣੋ ਮੈਂ 3-4 ਰਾਤਾਂ ਲਾ ਕੇ ਆਈਆਂ ਕੈਂਡ ਤੁਸੀਂ ਗਲਾਸ ਗੇੜ ਲਓ ਉਨੇ ਹੀ ਪਏ ਨੇ ਉੱਥੇ ਹਾਂ ਫਿਰ ਹੁਣ ਮੈਂ ਭੁੱਲ ਜਾਣਾ ਸਵੇਰੇ ਯਾਰ ਸਵੇਰ ਮੈਂ ਥੱਲੇ ਚਲੇ ਜਾਣਾ ਫਿਰ ਮੈਂ ਉਵੇਂ ਉੱਥੇ ਥੱਲੇ ਬੈਠਾ ਰਹਿਣਾ ਫਿਰ ਸ਼ਾਮ ਨੂੰ ਉੱਪਰ ਆਉਣਾ ਫਿਰ ਗਲਾਸ ਪਿਆ ਉਹਨਾਂ ਸਾਹਮਣੇ ਉਹ ਭੁੱਲ ਜਾਣਾ ਮੈਂ ਹਾਂ ਹੁਣ ਆਪਦੀ ਬੇਇੱਜ਼ਤੀ ਹੋ ਰਹੀ ਹੈ ਨਾ ਤੁਹਾਡੀ ਸੋ ਸੌਰੀ ਬਾਕੀ ਠੀਕ ਠਾਕ ਜੀ ਵਧੀਆ ਜੀ ਢੱਡ ਨੂੰ ਵਿੱਚ ਪੜੋ ਢੱਡ ਕਿੱਥੇ ਆ ਮੇਰਾ ਨਵੇਂ ਨਹੀਂ ਹੈਗਾ ਲੈ ਦੇਖ ਲੈ ਦੇਖ ਚਲੋ ਜੀ ਹੁਣ ਤੁਹਾਨੂੰ ਮਿਲਦੇ ਆ ਅਸੀਂ ਥੋੜੇ ਕੁ ਟਾਈਮ ਬਾਅਦ ਚਲੋ ਇਹ ਤਾਂ ਇੱਕ ਮਜ਼ਾਕ ਦੀ ਗੱਲ ਸੀ ਹੁਣ ਆਪਾਂ ਕੋਈ ਕੰਮ ਦੀ ਗੱਲ ਕਰਦੇ ਆ ਆਹ ਗਿਫਟ ਮੈਨੂੰ ਬਹੁਤ ਟਾਈਮ ਪਹਿਲਾਂ ਦਾ ਆਇਆ ਪਿਆ ਜਿਹਦੇ ਬਾਰੇ ਮੈਂ ਤੁਹਾਨੂੰ ਦੱਸ ਨਹੀਂ ਸਕੀ ਚਲੋ ਪਹਿਲਾਂ ਤੁਹਾਨੂੰ ਮੈਂ ਜੇ ਦਿਖਾਉਣੀ ਆ ਲਾਸਟ ਟਾਈਮ ਉਹਨਾਂ ਨੇ ਮੈਨੂੰ ਝਾਂਜਰਾਂ ਭੇਜੀਆਂ ਸੀ ਜੋ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਈਆਂ ਸੀ ਤੇ ਇਸ ਵਾਰੀ ਜੋ ਉਹਨਾਂ ਨੇ ਭੇਜਿਆ ਆਪਾਂ ਉਹ ਦੱਸਦੇ ਆ ਆਹ ਪਹਿਲਾਂ ਉਹਨਾਂ ਨੇ ਭੇਜਿਆ ਚੋਕਰ ਵਿਦ ਏਅਰਿੰਗਸ ਜਿਹੜੇ ਕਿ ਮੈਨੂੰ ਬਹੁਤ ਸੋਹਣੇ ਲੱਗੇ ਆਹ ਏਅਰਿੰਗ ਸਭ ਤੋਂ ਵੱਧ ਪਸੰਦ ਆਏ ਨੇ ਮੈਨੂੰ ਬਹੁਤ ਸੋਹਣੇ ਆ ਤੇ ਇੱਕ ਆ ਬਾਲੀਆਂ ਮੇਰੇ ਭਾਈ ਸੋਹਣੀਆਂ ਲੱਗਣੀਆਂ ਪੂਰੀਆਂ ਜੀ ਪੂਰੀਆਂ ਬਹੁਤ ਸੋਹਣੀਆਂ ਚੀਜ਼ਾਂ ਭੇਜੇ ਨੇ ਉਹਨੇ ਆਹ ਝਾਂਜਰਾਂ
ਸ਼ਾਇਦ ਜੈਪੁਰੀ ਜੈਪੁਰੀ ਝਾਂਜਰਾਂ ਕਹਿੰਦੇ ਇਹਨਾਂ ਨੂੰ, ਇਹਨਾਂ ਨੇ ਉਹ ਭੇਜੀਆਂ ਨੇ ਤੇ ਆਹ ਮੈਨੂੰ ਭੇਜਿਆ ਹੈਗੇ। ਇਹਦੇ ਵਿੱਚ 6 ਆਈ ਸ਼ੈਡੋ ਨੇ, ਹਾਈਲਾਈਟਰ ਆ ਐਂਡ ਬਲੱਸ਼ਰ ਆ, ਅਤੇ ਇਹਦੇ ਵਿੱਚ ਹੈਗਾ ਆਈ ਸ਼ੈਡੋ ਹਾਈਲਾਈਟਰ ਐਂਡ ਪਾਊਡਰ। ਇਹ ਵੀ ਪ੍ਰੋਡਕਟ ਬਹੁਤ ਜ਼ਿਆਦਾ ਸੋਹਣੇ ਨੇ ਅਤੇ ਆਹ ਮੈਨੂੰ ਉਹਨਾਂ ਨੇ ਲਿਪ ਕਲਰ ਭੇਜੇ ਨੇ। ਪ੍ਰਮੋਸ਼ਨ ਵੀ ਕਰ ਦਿੱਤੀ ਹੁੰਦੀ ਆ। ਆਹ ਉਹਨਾਂ ਦਾ ਕਾਰਡ ਆ, ਗਲੈਮਰਸ ਸਟੋਰ, ਇੰਸਟਾਗ੍ਰਾਮ ਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਚ ਹੋਊਗਾ। ਪਲੀਜ਼ ਉਹਨਾਂ ਨੂੰ ਜ਼ਰੂਰ ਫੋਲੋ ਕਰਿਓ, ਬਿਕੋਜ਼ ਉਹਨਾਂ ਦੇ ਪ੍ਰੋਡਕਟ ਬਹੁਤ ਜ਼ਿਆਦਾ ਵਧੀਆ ਹੁੰਦੇ ਨੇ ਤੇ ਰੇਂਜ ਵੀ ਸਹੀ ਹੁੰਦੀ ਆ ਉਹਨਾਂ ਦੀ। ਤੇ ਆਹ ਪ੍ਰੋਡਕਟ ਆਇਆ ਨੂੰ ਸਾਨੂੰ ਬਹੁਤ ਟਾਈਮ ਹੋਇਆ ਪਿਆ, ਇੰਨੀ ਜਿੱਲੀ ਹੈ ਨਾ, ਹਲੇ ਤੱਕ ਇਹਨੇ ਵਿਚਾਰੇ ਨੇ ਕੀਤਾ ਨਹੀਂ, ਬਟ ਆਪਾਂ ਇੰਸਟਾਗ੍ਰਾਮ ਤੇ ਇੱਕ ਵਾਰੀ ਪੋਸਟਾਂ ਪਾ ਦਈਆਂ ਸੀਗੀਆਂ। ਮੈਂ ਨਹੀਂ ਹਲੇ ਤੱਕ ਕੀਤਾ, ਉਹਨਾਂ ਨੇ ਵੀ ਵਿਚਾਰਿਆਂ ਨੇ ਇੱਕ ਗੇਰੀ ਲਈ ਕਿਹਾ ਵੀ ਤੁਸੀਂ ਹਲੇ ਤੱਕ ਸਾਡੀ ਪ੍ਰੋਮੋਸ਼ਨ ਨਹੀਂ ਕੀਤੀ, ਪ੍ਰੋਡਕਟ ਲੈ ਕੇ ਰੱਖ ਲਏ ਸਾਡੇ ਤੋਂ। ਬਾਕੀ ਹਾਂ, ਪੇਡ ਪ੍ਰੋਮੋਸ਼ਨ ਨਹੀਂ ਹੈਗੀ, ਆਪਾਂ ਬਸ ਗਿਫਟ ਭੇਜੇ, ਆਪਾਂ ਹੀ ਪ੍ਰੋਮੋਸ਼ਨ ਕਰ ਦਈਦੀ ਹੈ। ਚਲੋ ਜੀ, ਹੁਣ ਇਹ ਪ੍ਰੋਡਕਟ ਇਦਾਂ ਦੇ ਨੇ। ਇਹਨਾਂ ਦੀ ਮੈਂ ਮਤਲਬ ਇਹਨਾਂ ਨੂੰ ਪਾ ਕੇ ਵੀ ਇੰਸਟਾਗ੍ਰਾਮ ਤੇ ਪਿਕਸ ਜ਼ਰੂਰ ਅਪਲੋਡ ਕਰੂੰਗੀ, ਇੱਕ ਦੋ ਦੀਆਂ ਤਾਂ ਮੈਂ ਕਰ ਵੀ ਦਿੱਤੀਆਂ। ਸੋ ਸਾਡੇ ਇੰਸਟਾਗ੍ਰਾਮ ਪੇਜ ਨੂੰ ਵੀ ਜ਼ਰੂਰ ਫੋਲੋ ਕਰਿਓ, ਉਹਦਾ ਲਿੰਕ ਨੀਚੇ ਡਿਸਕ੍ਰਿਪਸ਼ਨ 'ਚ ਹੈਗਾ ਵਾ। ਬਾਕੀ ਸਭ ਵਧੀਆ, ਚੰਗਾ ਜੀ। ਹੈਂ, ਵੱਡੇ ਐਕਟਰ ਪ੍ਰਮੋਸ਼ਨ ਕਰਤੀ ਤੇ ਚੱਲੇ। ਚਲੋ ਐਕਟਰ ਜੀ, ਰੋਟੀ ਲਿਆ ਕੇ ਦਿਓ ਮੈਨੂੰ। ਚਲੋ ਜੀ ਆ ਜਾਓ। ਟੋਰਨਾ ਬਹਿਦਾ ਜੱਟਾ, ਇੱਧਰ ਟੋਰਨਾ ਬਹਿ ਕੇ ਰੋਟੀ ਖਾਊ। ਰੌਣਕ ਆ ਗਈ। ਮੈਨੂੰ ਤਾਂ ਬਹੁਤ ਸਵਾਦ ਆ ਰਿਹਾ। ਮੇਰੇ ਜੂਠੇ ਭਾਂਡੇ ਹੁਣ ਤੁਸੀਂ ਚੱਕੇਗੀ? ਮੇਰੇ ਜੂਠੇ ਭਾਂਡੇ ਹੁਣ ਤੁਸੀਂ ਚੱਕ ਕੇ ਲਿਆਏਗੀ? ਉਹ ਤਾਂ ਮੈਂ ਚੱਕੂਗੀ, ਪਰ ਹੁਣ ਜਦੋਂ ਮੈਂ 4 ਦਿਨ ਗਈ, ਇਹਦਾ ਮਤਲਬ ਇਹ ਥੋੜਾ ਮੈਂ ਕਮਰੇ 'ਚ ਸੇਲ ਲਾਉਣੀ ਆ। ਲਓ ਜੀ, ਆਹ ਵਲੌਗ ਆਪਾਂ ਹੁਣ ਇੱਥੇ ਐਂਡ ਕਰਦੇ ਹਾਂ। ਅੱਜ ਵਾਲੇ ਵਲੌਗ 'ਚ ਮੇਰੀ ਕੁਛ ਜ਼ਿਆਦਾ ਹੀ ਬੇਇੱਜ਼ਤੀ ਹੋ ਰਹੀ ਆ। ਪਹਿਲਾਂ ਸਵੇਰੇ ਤਪਿੰਦਰ ਨੇ ਕਰੀ ਆ, ਹੁਣ ਜਾਦੀ ਇਹ ਆਈ ਆ, ਉਹਨਾਂ ਦੀ ਇਹ ਕਰੀ ਜਾਂਦੀ ਆ। ਬਟ ਹਾਂ, ਮੈਂ ਛੋਟਾ ਹੁੰਦਾ ਤੋਂ ਰੋਟੀ ਆਪਦੀ ਆਪ ਚੱਕ ਕੇ ਖਾਣਾ ਤੇ ਆਪਦੇ ਭਾਂਡੇ ਆਪ ਰੱਖਦਾ। ਮੈਂ ਵੀ ਨਾ, ਮੈਨੂੰ ਕਮੈਂਟਾਂ ਗਲਾ ਕੱਢੀ ਆਇਆ ਹੋਇਆ, ਫਿਰ ਅੱਜ ਤਾਂ ਚੱਕੇ ਨਹੀਂ ਸੀ ਓਏ, ਉਹ ਤਾਂ ਟਾਈਮ ਨਹੀਂ ਲੱਗਿਆ। ਤੇ ਬਾਕੀ ਹੁਣ ਮੈਚ ਚੱਲਦਾ ਪੰਜਾਬ ਤੇ ਕਿਹੜੀ ਟੀਮ, ਦੂਜੀ ਰਾਜਸਥਾਨ, ਤੇ ਪੰਜਾਬ ਪਿਛਲੇ 5 ਮੈਚਾਂ ਤੋਂ ਬਹੁਤ ਵਧੀਆ ਖੇਡ ਰਹੀ ਆ। ਪੰਜਾਬ ਜਿੱਤੇ ਹੈ ਤੇ ਕੱਪ ਜਾਂ ਨਜ਼ਾਰਾ ਆਜੂ। ਤੇ ਬਾਕੀ ਹੁਣ ਆਪਾਂ ਵੀਡੀਓ ਕਰਦੇ ਹਾਂ ਇੱਥੇ ਐਂਡ, ਤੇ ਤੁਹਾਨੂੰ ਮਿਲਦਾ ਕਿਸੇ ਅਗਲੀ ਵੀਡੀਓ 'ਚ। ਅੱਜ ਵਾਲਾ ਸ਼ਾਰਟ ਤੇ ਸਿੰਪਲ ਵਲੌਗ ਆ, ਨੋਰਮਲ ਵਲੌਗ ਆ, ਹੁਣ ਆਪਾਂ ਐਜ ਵਲੌਗ ਵੀ ਬਣਾਵਾਂਗੇ। ਉਸ ਤੋਂ ਬਾਅਦ 'ਚ ਆਪਾਂ ਰਾਜਸਥਾਨ ਜਾਂ ਗੋਆ ਲਈ ਰਵਾਨਾ ਹੋ ਜਾਵਾਂਗੇ। ਚੰਗਾ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਬਾਏ ਬਾਏ। ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਜਿਹੜੇ ਅਸੀਂ ਪੇਜ 'ਤੇ ਪ੍ਰਮੋਸ਼ਨ ਕੀਤੇ ਉਹਨਾਂ ਨੂੰ ਵੀ ਜ਼ਰੂਰ ਫੋਲੋ ਕਰਿਓ। ਗਲੈਮਰਸ ਸ਼ਾਪਿੰਗ ਸਟੋਰ। ਬਾਏ ਬਾਏ, ਗੁੱਡ ਨਾਈਟ। ਲੁੱਕ ਮਾਈ ਮਹਿੰਦੀ, ਛੋਟੀ ਮਹਿੰਦੀ। ਬਾਏ ਬਾਏ।